ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ। ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿੱਚ ਲੋਕ ਆਪਣੇ ਮੈਡੀਕਲ ਜਾਂਚ ਜਾਂ ਬਿਮਾਰੀ ਦੇ ਇਲਾਜ ਲਈ ਪਹੁੰਚ ਰਹੇ ਹਨ, ਪਰ ਕੋਰੋਨਾ ਵਾਇਰਸ ਨੂੰ ਲੈ ਕੇ ਅਲਰਟ ਕਰਨ ਤੋਂ ਬਾਅਦ ਵੀ ਇੱਥੇ ਲੋਕਾਂ ਲਈ ਕੋਈ ਵੀ ਪ੍ਰਬੰਧ ਦੇਖਣ ਨੂੰ ਨਹੀਂ ਮਿਲ ਰਹੇ। ਲੋਕਾਂ ਦੇ ਖੜੇ ਹੋਣ ਨੂੰ ਵੀ ਜਗ੍ਹਾ ਨਹੀਂ ਮਿਲੀ ਅਤੇ ਨਾ ਹੀ ਕਿਸੇ ਵੱਲੋਂ ਕੋਈ ਮਾਸਕ ਪਹਿਨਿਆ ਗਿਆ ਸੀ। ਹੈਰਾਨੀ ਤਾਂ ਉਦੋਂ ਹੋਈ ਜਦੋਂ ਹਸਪਤਾਲ ਦਾ ਸਟਾਫ ਵੀ ਬਿਨਾਂ ਮਾਸਕ ਤੋਂ ਘੁੰਮਦਾ ਦਿਖਾਈ ਦਿੱਤਾ। ਇਸ ਮੌਕੇ ਲੋਕਾਂ ਦਾ ਕਹਿਣਾ ਹੈ ਕਿ ਨਾ ਤਾਂ ਹਸਪਤਾਲ 'ਚ ਕੋਈ ਪ੍ਰਬੰਧ ਕੀਤਾ ਗਿਆ ਹੈ ਤੇ ਨਾ ਹੀ ਦਵਾਈਆਂ ਮਿਲ ਰਹੀਆਂ ਹਨ। ਉਹਨਾਂ ਕਿਹਾ ਕਿ ਉਹਨਾਂ ਨੂੰ ਜ਼ਿਆਦਾਤਰ ਦਵਾਈਆਂ ਪ੍ਰਾਈਵੇਟ ਤੌਰ ਤੇ ਖਰੀਦਣ ਨੂੰ ਕਿਹਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਬਿਮਾਰੀ ਦਾ ਡਰ ਤਾਂ ਹੈ ਪਰ ਉਹ ਮਜਬੂਰ ਹਨ। ਮੇਰਾ ਨਾਮ ਜੀ ਗੋਬਿੰਦ ਹੈ ਜੀ। ਮੇਰੀ ਮਾਤਾ ਬਿਮਾਰ ਹੈ। ਮੇਰੀ ਮਾਤਾ ਦੀ ਦਵਾਈ ਲੈਣ ਵਾਸਤੇ ਜੀ ਅਸੀਂ ਇੱਥੇ ਆਏ ਹਾਂ ਅਤੇ ਡਾਕਟਰ ਸਾਹਿਬ ਨੇ ਦਵਾਈ ਲਿਖੀ ਹੈ 12 ਨੰਬਰ ਕਮਰੇ 'ਚੋਂ, ਠੀਕ ਹੈ। ਅਤੇ ਡਾਕਟਰ ਸਾਹਿਬ ਨੇ ਕਿਹਾ ਵੀ ਦਵਾਈ ਇਹ ਲਿਖੀ ਇਹ ਜਿਹੜੀ ਮਿਲੇਗੀ ਤੁਹਾਨੂੰ। ਅਸੀਂ ਉੱਧਰ ਗਏ ਹਾਂ ਲੈਣ ਵਾਸਤੇ ਦਵਾਈ ਅਤੇ ਸਾਨੂੰ ਕਹਿੰਦੇ ਦਵਾਈ ਇਹ ਹੈ ਨਹੀਂ, ਇੱਕ ਦਵਾਈ ਦੇ ਦਿੱਤੀ, ਬਾਅਦ 'ਚ ਕਹਿੰਦੇ ਬਾਕੀ ਬਾਹਰ ਦੀ ਦਵਾਈ ਲਓ। ਇੱਥੇ ਕੋਈ ਯਾਨੀ ਕਿ ਸੁਵਿਧਾ ਨਹੀਂ ਹੈਗੀ, ਮਰੀਜ਼ਾਂ ਨਾਲ ਮਰੀਜ਼ ਵੱਜੀ ਜਾਂਦੇ ਨੇ, ਸਿਨੇਮਾ ਹਾਲ ਬੰਦ ਕਰਤੇ ਨੇ, ਠੀਕ ਹੈ ਜੀ, ਰੈਸਟੋਰੈਂਟ ਬੰਦ ਕਰਤੇ ਨੇ। ਇੱਥੇ ਕੋਈ ਯਾਨੀ ਕਿ ਸੁਵਿਧਾ ਨਹੀਂ ਹੈਗੀ, ਮਰੀਜ਼ਾਂ ਨਾਲ ਮਰੀਜ਼ ਵੱਜੀ ਜਾਂਦੇ ਨੇ। ਕਿੰਨਾ ਕੁ ਰਸ਼ ਹੈ ਇੱਥੇ? ਰਸ਼ ਬਹੁਤ ਹੈ ਜੀ, ਅੰਦਰ ਜਾ ਕੇ ਵੇਖੋ ਸਰ, ਬਹੁਤ ਬਹੁਤ ਯਾਨੀ ਕਿ ਰਸ਼ ਹੈਗਾ ਅੰਦਰ। ਪਿੰਡ ਠੇਕ ਅੰਦਰ ਹੀ ਕਿੰਨਾ ਟਾਈਮ ਹੋ ਗਿਆ? ਇੱਥੇ ਹੋ ਗਏ ਜੀ 2-2.5 ਘੰਟੇ ਹੋ ਗਏ ਜੀ। ਕੀ ਵਾਸਤੇ ਆਏ? ਹੈਂਡੀਕੈਪ ਦਾ ਬਣਵਾਉਣਾ ਸੀਗਾ ਜੀ ਸਰਟੀਫਿਕੇਟ, ਉਹ ਇਸ ਕਰਕੇ ਲਾਈਨ 'ਚ ਲੱਗਣੇ ਪੈਂਦੇ ਜੀ। ਬਿਮਾਰੀ ਦਾ ਸਿਗਨਲ ਜ਼ਿਆਦਾ ਵਧਿਆ ਹੈ, ਇਸ ਕਰਕੇ ਕਿ ਵਾਰੀ ਬਹੁਤ ਜ਼ਿਆਦਾ ਰਸ਼ ਹੈ ਜੀ। ਸੁਵਿਧਾਵਾਂ ਹੈਗੀਆਂ ਇੱਥੇ ਕੋਈ? ਸਿੱਧਾ ਜੀ ਆ ਵੇਖ ਲਓ ਲਾਈਨ ਕਿੱਡੀ ਲੰਮੀ ਲੱਗੀ ਹੋਈ ਹੈ, ਹੁਣ ਬਸ ਵਾਰੀ ਆਊਗੀ ਤਾਂ ਫਿਰ ਨਹੀਂ ਤਾਂ ਖੜੇ ਹਾਂ ਜੀ। ਹਾਂਜੀ, ਜਿਹੜੇ ਹਿਸਾਬ ਨਾਲ ਬਿਮਾਰੀ ਫੈਲੀ ਹੈ ਉਸ ਹਿਸਾਬ ਨਾਲ ਪ੍ਰਬੰਧ ਹੋਣੇ ਚਾਹੀਦੇ ਨੇ। ਇੱਕ ਤਾਂ ਛੇਤੀ ਜਿਹੜਾ ਇੰਨਾ ਇਕੱਠ ਇਕੱਠ ਨਹੀਂ ਹੋਣਾ ਚਾਹੀਦਾ, ਦੂਜੇ ਹਿਸਾਬ ਨਾਲ ਇਹਨਾਂ ਨੂੰ ਜਿਹਨਾਂ ਦੇ ਮੂੰਹ ਢੱਕ ਦੇਣ, ਮੂੰਹ ਢੱਕਣ ਵਾਸਤੇ ਦੇਣੇ ਚਾਹੀਦੇ ਨੇ ਫ੍ਰੀ, ਅਤੇ ਬਾਕੀ ਇੰਨਾ ਇਕੱਠ ਨਹੀਂ ਹੋਣਾ ਚਾਹੀਦਾ, ਇਹ ਪ੍ਰਬੰਧ ਹੋਣੇ ਚਾਹੀਦੇ। ਇੱਥੇ ਜੀ ਰਸ਼ ਬਹੁਤ ਜ਼ਿਆਦਾ ਨੇ, ਪਰਤੀ ਤਾਂ ਮਿਲਦੀ ਨਹੀਂ ਛੇਤੀ, ਟਾਈਮ ਲੱਗਦਾ ਪਿਆ, ਇਸ ਕਰਕੇ ਬਹੁਤ ਟਾਈਮ ਲੱਗੀ ਜਾਂਦਾ, ਅਤੇ ਇਹ ਪ੍ਰਬੰਧ ਜ਼ਰੂਰ ਹੋਣੇ ਚਾਹੀਦੇ ਨੇ। ਇੱਕ ਤੋਂ ਫ੍ਰੀ ਮਿਲਣੇ ਚਾਹੀਦੇ ਨੇ ਮੂੰਹ ਢੱਕਣ ਵਾਸਤੇ, ਅਤੇ ਦੂਜੇ ਨੰਬਰ 'ਤੇ ਇੰਨਾ ਇਕੱਠ ਨਹੀਂ ਹੋਣਾ ਚਾਹੀਦਾ। ਵੈਸੇ ਹੁਣ ਕੀ ਲੱਗਦਾ ਜਿਸ ਤਰ੍ਹਾਂ ਦੇ ਹੁਣ ਜੀ ਫਿਰ ਇਸ ਤਰ੍ਹਾਂ ਵੇਖੋ, ਹੁਣ ਤੁਹਾਡੇ ਸਾਹਮਣੇ ਹੀ ਹੈ ਤਾਂ ਇਕੱਠ ਇਸ ਤਰ੍ਹਾਂ ਟਾਈਮ ਲੱਗੀ ਜਾਂਦਾ। ਹਾਂਜੀ ਘੱਟ ਤੋਂ ਘੱਟ ਘੰਟਾ ਹੋ ਗਿਆ ਡੇਢ। ਉਧਰ ਇਸ ਮੌਕੇ ਜਦੋਂ ਹਸਪਤਾਲ ਦੇ SMO ਸੁਧੀਰ ਪਾਠਕ ਤੋਂ ਸਵਾਲ ਕੀਤੇ ਗਏ ਤਾਂ ਉਹਨਾਂ ਦੇ ਜਵਾਬ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਉਹਨਾਂ ਨੇ ਕੋਰੋਨਾ ਵਾਇਰਸ ਦੇ ਮੱਦੇਨਜ਼ਰ ਪ੍ਰਬੰਧਾਂ ਨੂੰ ਲੈ ਕੇ ਖੂਬ ਦਾਅਵੇ ਤਾਂ ਕੀਤੇ, ਪਰ ਜਦੋਂ ਉਹਨਾਂ ਨੂੰ ਹਸਪਤਾਲ ਦੇ ਹਾਲਾਤਾਂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਇੰਨਾ ਸਮਝਾਉਣ ਦੇ ਬਾਵਜੂਦ ਅਨਪੜ੍ਹ ਲੋਕ ਉਹਨਾਂ ਦੀ ਗੱਲ ਨਹੀਂ ਮੰਨ ਰਹੇ। ਉਹਨਾਂ ਨੇ ਸਰਕਾਰੀ ਸਕੀਮ ਦਾ ਫਾਇਦਾ ਲੈਣ ਪਹੁੰਚੇ ਲੋਕਾਂ ਦੇ ਤੰਜ ਕੱਸਦਿਆਂ ਕਿਹਾ ਕਿ ਪੰਜਾਬੀ ਦੀ ਕਹਾਵਤ ਹੈ ਕਿ ਫ੍ਰੀ 'ਚ ਮਿਲਣ ਵਾਲੀ ਦਾਰੂ ਲੋਕ ਜੁੱਤੀ ਵਿੱਚ ਪਾ ਕੇ ਪੀ ਲੈਂਦੇ ਨੇ। ਅਸੀਂ ਕੋਰੋਨਾ ਵਾਸਤੇ ਅਤੇ ਸਵਾਈਨ ਫਲੂ ਵਾਸਤੇ ਸੈਪਰੇਟ ਵਾਰਡਸ ਜਿਹੜੇ ਹੈਗੇ ਆ ਉਹ ਬਣਾ ਕੇ ਰੱਖੇ ਹੈ, ਜਿਹਦੇ ਵਿੱਚ 2-2 ਬੈਡਸ ਲੱਗੇ ਹੋਏ ਆ। ਇਸ ਤਰ੍ਹਾਂ ਸਾਡੇ ਕੋਲ 6 ਬੈਡਸ ਹੈ, ਉਹਨਾਂ ਨਾਲ ਬਾਥਰੂਮ ਅਟੈਚ ਹੈ, ਸਾਰੀ ਸੈਪਰੇਸ਼ਨ ਉਹਨਾਂ ਦੀ ਕੀਤੀ ਹੋਈ ਹੈ। ਜਿਹੜੀ ਗੱਲ ਆਪਾਂ ਪਬਲਿਕ ਨੂੰ ਸਮਝਾਉਣ ਦਾ ਯਤਨ ਕਰਦੇ ਹਾਂ ਉਹ ਸਰਕਾਰ ਵੱਲੋਂ ਤਾਂ ਸਕੂਲ ਕਾਲਜ 'ਤੇ ਉਹ ਸਾਰਾ ਕੁਝ ਬੰਦ ਹੋ ਚੁੱਕਿਆ, ਥੀਏਟਰ ਬੰਦ ਹੋ ਚੁੱਕੇ ਆ, ਸਕੂਲ ਕਾਲਜ ਬੰਦ ਹੋ ਚੁੱਕੇ ਆ, ਬਾਕੀ ਬੰਦ ਹੋ ਚੁੱਕੇ, ਪਰ ਲੋਕਾਂ ਦੀ ਜਿਹੜੀ ਅਨਪੜ੍ਹਤਾ ਕਰਕੇ ਅਤੇ ਉਹਨਾਂ ਦੇ 'ਚ ਇਹ ਹੋੜ ਕਰਕੇ ਵੀ ਸਾਡਾ ਕੰਮ ਪਹਿਲੇ ਹੋ ਜਾਵੇ, ਉਹ ਆਪਦੀ ਜਿਹੜੇ ਡਿਸਟੈਂਸ ਬਣਾਉਣ ਦੇ ਵਿੱਚ ਬਿਲੀਵ ਨਹੀਂ ਕਰਦੇ। ਹੁਣ ਵੀ ਦੇਖਿਆ ਜਾਵੇ ਤਾਂ ਓਪੜੀ ਦੇ ਵਿੱਚ ਜਿਹੜਾ ਹੈ ਲਾਈਨਾਂ ਲੱਗੀਆਂ ਹੋਈਆਂ, ਉਹ ਆਪਸ ਬਣਾਉਂਦੇ ਨਹੀਂ ਹੈ ਕਿ ਸਾਡਾ ਦੂਜੇ ਕੰਟੈਕਟ ਦੇ ਵਿੱਚ ਜਿਹੜਾ ਕੋਈ ਖਾਂਸੀ ਕਰਨ ਵਾਲਾ ਹੈਗਾ ਉਹਦੇ ਤੋਂ 1 ਜਿਹੜਾ ਮੀਟਰ ਦਾ ਡਿਸਟੈਂਸ ਹੋਵੇ। ਉਸ ਵਾਸਤੇ ਅਸੀਂ ਉਹਨਾਂ ਨੂੰ ਪ੍ਰੇਰਿਤ ਕਰਦੇ ਹਾਂ, ਹਰ ਥਾਂ 'ਤੇ ਸਾਈਨ ਬੋਰਡ ਲਗਾਏ ਗਏ ਹੈ, ਉਹਨਾਂ ਨੂੰ ਇਹ ਦੱਸਿਆ ਗਿਆ ਕਿ ਤੁਸੀਂ ਜਿਹੜਾ ਬੇਸਿਕ ਤਾਂ ਜਿਹੜਾ ਕਹਿੰਦੇ ਹਾਂ ਕਿ ਕਰੋਨਾ ਤਾਂ ਹੀ ਹੈ ਜੇ ਡਰਾਈ ਕੱਪ ਫੀਵਰ ਅਤੇ ਉੱਥੋਂ ਦੀ ਹਿਸਟਰੀ ਹੈ, ਜਿਹੜਾ ਜ਼ੁਕਾਮ ਵਾਲਾ ਜਾਂ ਜਰਨਲਾਈਜ਼ ਫਲੂ ਵਾਲਾ ਪੇਸ਼ੈਂਟ ਹੈ ਉਹ ਕਰੋਨਾ ਨਹੀਂ ਹੈ। ਅਤੇ ਈਵਨ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਸਿੰਪਲ ਟੈਸਟ ਹੈ ਕਿ ਸਵੇਰ ਵੇਲੇ ਤੁਸੀਂ ਮੋਰਨਿੰਗ 'ਚ 10-15 ਸੈਕਿੰਡ ਜੇ ਆਪਦੀ ਬ੍ਰੈਥ ਨੂੰ ਹੋਲਡ ਕਰ ਸਕਦੇ ਹੋ ਤਾਂ ਉਹ ਕਰੋਨਾ ਨਹੀਂ ਹੋ ਸਕਦਾ। ਫਾਜ਼ਿਲਕਾ ਤੋਂ ਬਲਜੀਤ ਸਿੰਘ ਮੱਲੀ ਦੀ ਰਿਪੋਰਟ। 7 ਸੀਜ਼ ਇੰਟਰਨੈਸ਼ਨਲ ਲੈ ਕੇ ਆਏ ਨੇ ਆਸਟ੍ਰੇਲੀਆ ਸੈਟਲ ਹੋਣ ਦਾ ਸੁਨਹਿਰੀ ਮੌਕਾ। ਤੁਸੀਂ ਸਟੂਡੈਂਟ, ਫਾਰਮਰ, ਬਿਜ਼ਨਸਮੈਨ ਜਾਂ ਜੌਬ ਕਰਦੇ ਹੋ ਤੇ ਫੈਮਿਲੀ ਨਾਲ ਆਸਟ੍ਰੇਲੀਆ ਸੈਟਲ ਹੋਣਾ ਚਾਹੁੰਦੇ ਹੋ, ਉਹ ਵੀ ਬਿਨਾਂ ਆਈਲੈਟਸ ਤੋਂ, ਤਾਂ ਅੱਜ ਹੀ ਸੰਪਰਕ ਕਰੋ ਗਵਰਨਮੈਂਟ ਅਪਰੂਵਡ 7 ਸੀਜ਼ ਇੰਟਰਨੈਸ਼ਨਲ ਨਾਲ। ਕਾਲ ਕਰੋ 98556-12912।
ਨਵੀਆਂ ਤੇ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ YouTube ਚੈਨਲ ਸਬਸਕ੍ਰਾਈਬ ਕਰੋ। ਸਾਂਝੀ ਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ ਵਿੱਚ ਸੋਸ਼ਲ ਇਸ਼ੂ, ਪੋਲੀਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ YouTube ਚੈਨਲ ਸਾਂਝੀ TV।